ਇਹਨਾਂ ਚਿਹਰਿਆਂ ਨੂੰ ਧਿਆਨ ਨਾਲ ਦੇਖੋ। ਭਾਰਤ ਅਤੇ ਦ ਗੈਂਬੀਆ ਦੇ ਇਹ ਉਹ ਮਾਪਿਓ ਨੇ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਦਮ ਤੋੜਦਿਆਂ ਦੇਖਿਆ। 2 ਮਹੀਨੇ ਤੋਂ ਲੈ ਕੇ 5 ਸਾਲ ਦੀ ਉਮਰ ਤੱਕ ਦੇ ਬੱਚੇ ਜਿਨ੍ਹਾਂ ਦੇ ਪਰਿਵਾਰਾਂ ਮੁਤਾਬਕ ਖੰਘ ਦੀ ਦਵਾਈ ਪੀਣ ਤੋਂ ਬਾਅਦ ਉਹਨਾਂ ਬੱਚਿਆਂ ਦਾ ਪਿਸ਼ਾਬ ਬੰਦ ਹੋ ਗਿਆ, ਸਰੀਰ ਸੁੱਜਣ ਲੱਗਿਆ ਅਤੇ ਗੁਰਦੇ ਖਰਾਬ ਹੋ ਗਏ। ब्रेन हेमरेज हो गया, ब्लड नाक में से ब्लड निकल गया, लंग्स ब्रस्ट हो गए उसके। डॉक्टर साहब बोलने लगे कि ये बच्चा अभी 99% ख़त्म हो चुका है। I always remember him. ਮੈਨੂੰ ਉਸ ਦਾ ਚਿਹਰਾ ਅਤੇ ਉਸ ਦੀਆਂ ਅੱਖਾਂ ਹਮੇਸ਼ਾ ਯਾਦ ਆਉਂਦੀਆਂ ਨੇ ਕਿਉਂਕਿ ਉਹ ਮੇਰੀ ਅੱਖਾਂ ਵਿੱਚ ਦੇਖ ਰਿਹਾ ਸੀ। ਮੈਂ ਵੀ ਉਹਦੀ ਅੱਖਾਂ ਵੱਲ ਝਾਕ ਰਿਹਾ ਸੀ। ਜੰਮੂ ਅਤੇ ਦ ਗੈਂਬੀਆ ਦੇ ਇਹਨਾਂ ਪਰਿਵਾਰਾਂ ਵਿਚਾਲੇ ਕਰੀਬ 10,000 ਕਿਲੋਮੀਟਰ ਦੀ ਦੂਰੀ ਹੈ ਤੇ ਦੋਨਾਂ ਦਾ ਦਰਦ ਇੱਕੋ ਜਿਹਾ ਹੈ, ਇੱਕੋ ਜਿਹੀ ਹੈ ਇਨਸਾਫ ਮੰਗਣ ਦੀ ਲੜਾਈ। For me now, I don't know how you justice. ਇਹ ਉਹਨਾਂ ਦੀ ਕਹਾਣੀ ਹੈ। ਪੱਛਮੀ ਅਫਰੀਕੀ ਦੇਸ਼ ਦ ਗੈਂਬੀਆ। ਅਫਰੀਕਾ ਦੇ ਦੂਜੇ ਮੁਲਕਾਂ ਦੇ ਵਾਂਗ ਹੀ ਇੱਥੇ ਵੀ ਦੁਨੀਆ ਦੀ ਫਾਰਮੇਸੀ ਕਹੇ ਜਾਣ ਵਾਲੇ ਭਾਰਤ ਦੇ ਵਿੱਚ ਬਣੀਆਂ ਦਵਾਈਆਂ ਵੱਡੀ ਮਾਤਰਾ ਦੇ ਵਿੱਚ ਪਹੁੰਚਦੀਆਂ ਨੇ। ਦ ਗੈਂਬੀਆ 'ਚ ਬੱਚਿਆਂ ਦੀ ਮੌਤ ਤੋਂ ਬਾਅਦ ਭਾਰਤ ਦੇ ਇਸ ਤਮਗੇ ਉੱਤੇ ਸਵਾਲ ਉੱਠਣੇ ਸ਼ੁਰੂ ਹੋ ਗਏ ਸਨ। ਇੱਥੇ ਜਾਂਚ ਰਿਪੋਰਟਾਂ ਨੇ ਭਾਰਤੀ ਕੰਪਨੀ ਮੇਡਨ ਫਾਰਮਾਸਿਊਟੀਕਲਸ ਨੂੰ ਤਰਾਸਦੀ ਦੇ ਲਈ ਜ਼ਿੰਮੇਵਾਰ ਠਹਿਰਾਇਆ। ਸਵਾਲਾਂ ਦੇ ਘੇਰੇ ਵਿੱਚ ਫਸੀ ਭਾਰਤੀ ਕੰਪਨੀ ਅਤੇ ਭਾਰਤ ਸਰਕਾਰ ਦੋਵਾਂ ਨੇ ਇਲਜ਼ਾਮਾਂ ਤੋਂ ਇਨਕਾਰ ਕੀਤਾ। हमने यहाँ सैंपल हमने भी लिया, हमने लेके उसका सैंपल को चेक किया तो पास हो गया। 1 ਅਗਸਤ ਨੂੰ ਸੰਸਦ ਦੇ ਵਿੱਚ ਇੱਕ ਸਵਾਲ ਦੇ ਜਵਾਬ ਵਿੱਚ ਸਰਕਾਰ ਨੇ ਕਿਹਾ ਕਿ ਦ ਗੈਂਬੀਆ ਮਾਮਲੇ ਵਿੱਚ ਜਾਂਚ 'ਚ ਪਤਾ ਚੱਲਿਆ ਹੈ ਕਿ ਗੁੱਡ ਮੈਨੂਫੈਕਚਰਿੰਗ ਪ੍ਰੈਕਟਿਸਿਸ ਦਾ ਉਲੰਘਣ ਹੋਇਆ ਹੈ, ਜਿਸ ਤੋਂ ਬਾਅਦ ਮੇਡਨ ਫਾਰਮਾ ਨੂੰ ਸ਼ੋਕੋਜ਼ ਨੋਟਿਸ ਭੇਜਿਆ ਗਿਆ ਹੈ ਅਤੇ ਕੰਪਨੀ ਨੂੰ ਹੁਕਮ ਦਿੱਤੇ ਗਏ ਨੇ ਕਿ ਉਹ ਤੁਰੰਤ ਸੋਨੀਪਤ ਦੇ ਵਿੱਚ ਸਾਰੀਆਂ ਮੈਨੂਫੈਕਚਰਿੰਗ ਐਕਟੀਵਿਟੀਜ਼ ਨੂੰ ਬੰਦ ਕਰ ਦੇਵੇ। ਮੇਡਨ ਫਾਰਮਾਸਿਊਟੀਕਲਸ ਦਾ ਪੱਖ ਜਾਣਨ ਲਈ ਅਸੀਂ ਉਹਨਾਂ ਨਾਲ ਸੰਪਰਕ ਕੀਤਾ ਅਤੇ ਦਫ਼ਤਰ ਵੀ ਗਏ, ਪਰ ਕਿਸੇ ਨਾਲ ਗੱਲ ਨਹੀਂ ਹੋ ਸਕੀ। ਹਾਲਾਂਕਿ ਕੰਪਨੀ ਨੇ ਪਹਿਲਾਂ ਕਿਹਾ ਸੀ ਕਿ ਉਹਨਾਂ ਨੂੰ ਭਾਰਤੀ ਰੈਗੂਲੇਟਰੀ ਅਤੇ ਨਿਆਇਕ ਪ੍ਰਕਿਰਿਆ ਉੱਤੇ ਪੂਰਾ ਵਿਸ਼ਵਾਸ ਹੈ ਤੇ ਉਹਨਾਂ ਨੇ ਕੁਝ ਗਲਤ ਨਹੀਂ ਕੀਤਾ। ਦ ਗੈਂਬੀਆ ਵਿੱਚ ਅਸੀਂ ਜਿੰਨੇ ਵੀ ਲੋਕਾਂ ਨੂੰ ਮਿਲੇ, ਕੋਈ ਵੀ ਇਸ ਇਨਕਾਰ ਉੱਤੇ ਵਿਸ਼ਵਾਸ ਕਰਨ ਨੂੰ ਤਿਆਰ ਨਹੀਂ ਹੈ। I completely disagree with ਅਸੀਂ that. ਇਸ ਤੋਂ ਬਿਲਕੁਲ ਅਸਹਿਮਤ ਹਾਂ, ਬਿਲਕੁਲ, ਕਿਉਂਕਿ ਸਾਡੇ ਕੋਲ ਸਾਰੇ ਸਬੂਤ ਹਨ। ਅਸੀਂ ਇਹਨਾਂ ਦਵਾਈਆਂ ਉੱਤੇ ਟੈਸਟ ਕੀਤੇ ਹਨ। ਇਹਨਾਂ ਦਵਾਈਆਂ ਵਿੱਚ ਤੈਅ ਮਾਤਰਾ ਤੋਂ ਵੱਧ ਏਥਲੀਨ ਗਲਾਈਕੋਲ ਅਤੇ ਡਾਈਥਲੀਨ ਗਲਾਈਕੋਲ ਸੀ ਅਤੇ ਇਹਨਾਂ ਨੂੰ ਸਿੱਧਾ ਭਾਰਤ ਤੋਂ ਲਿਆਂਦਾ ਗਿਆ ਸੀ ਅਤੇ ਇਹਨਾਂ ਨੂੰ ਮੇਡਨ ਨੇ ਬਣਾਇਆ ਸੀ। ਮਰਨ ਵਾਲੇ ਬੱਚਿਆਂ ਦੇ ਵਿੱਚ 3 ਸਾਲ ਦਾ ਲਾਮਿਨ ਵੀ ਸੀ। ਲਾਮਿਨ ਨੂੰ ਡਰਾਈਵ ਦੇ ਦੌਰਾਨ ਪਿਤਾ ਦੀ ਗੋਦ ਦੇ ਵਿੱਚ ਬੈਠਣਾ ਬਹੁਤ ਪਸੰਦ ਸੀ। ਇੱਕ ਦਿਨ ਜਦੋਂ ਲਾਮਿਨ ਦੀ ਤਬੀਅਤ ਵਿਗੜੀ ਤਾਂ ਡਾਕਟਰਾਂ ਨੇ ਦਵਾਈ ਦੱਸੀ ਜਿਸ ਵਿੱਚ ਕਫ ਸਿਰਪ ਵੀ ਸਨ। If I'm saying this, I feel that ਮੈਨੂੰ ਅਫਸੋਸ ਹੈ ਕਿ ਮੈਂ ਲਾਮਿਨ ਨੂੰ ਦਵਾਈ ਕਿਉਂ ਦਿੱਤੀ। ਲਾਮਿਨ ਦਵਾਈ ਨਹੀਂ ਪੀਣਾ ਚਾਹੁੰਦਾ ਸੀ। insisted not to drink the medication. ਮੈਂ ਖੁਦ ਨੂੰ ਪੁੱਛਦਾ ਹਾਂ ਕਿ ਜੇਕਰ ਮੈਨੂੰ ਪਤਾ ਹੁੰਦਾ ਤਾਂ ਮੈਂ ਉਹਨੂੰ ਦਵਾਈ ਨਹੀਂ ਦਿੰਦਾ, But I don't know, I forced. ਪਰ ਮੈਂ ਲਾਮਿਨ ਨੂੰ ਦਵਾਈ ਪੀਣ ਲਈ ਮਜਬੂਰ ਕੀਤਾ। ਲਾਮਿਨ ਨੇ ਦਵਾਈ ਪੀ ਲਈ। ਜਲਦ ਹੀ ਲਾਮਿਨ ਦਾ ਪਿਸ਼ਾਬ ਅਤੇ ਖਾਣਾ ਘੱਟ ਹੋ ਗਿਆ। ਡਾਕਟਰ ਨੇ ਦੱਸਿਆ ਕਿ ਲਾਮਿਨ ਦੇ ਗੁਰਦੇ ਦੇ ਵਿੱਚ ਗੜਬੜੀ ਹੈ। ਦਵਾਈ ਲੈਣ ਦੇ 7 ਦਿਨਾਂ ਬਾਅਦ ਹੀ ਲਾਮਿਨ ਦੀ ਮੌਤ ਹੋ ਗਈ। ਅਜਿਹਾ ਹੀ ਕੁਝ 22 ਮਹੀਨੇ ਦੀ ਅਮੀਨਾਤਾ ਦੇ ਨਾਲ ਹੋਇਆ। ਪਿਤਾ ਮੋਮੋਦੂ ਅਕਸਰ ਬੇਟੀ ਦੀ ਕਬਰ ਉੱਤੇ ਉਸ ਨੂੰ ਯਾਦ ਕਰਨ ਜਾਂਦੇ ਨੇ। ਅਮੀਨਾਤਾ ਨੂੰ ਵੱਡੇ ਖਰਚ ਉੱਤੇ ਇਲਾਜ ਦੇ ਲਈ ਗੁਆਂਢੀ ਦੇਸ਼ ਸੈਨੇਗਲ ਭੇਜਿਆ ਗਿਆ। ਪਿਤਾ ਨੇ ਆਖਰੀ ਵਾਰ ਧੀ ਦਾ ਚਿਹਰਾ ਇੱਕ ਵੀਡੀਓ ਕਾਲ ਦੇ ਵਿੱਚ ਦੇਖਿਆ। ਅਮੀਨਾਤਾ ਹਸਪਤਾਲ ਦੇ ਬੈੱਡ ਉੱਤੇ ਬੇਸੁੱਧ ਪਈ ਹੋਈ ਸੀ। I tried to talk to her, but ਮੈਂ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ। ਮੈਨੂੰ ਉਹਨਾਂ ਦਾ ਸਰ ਹਿਲਦਾ ਦਿਖ ਰਿਹਾ ਸੀ। ਮੈਂ ਚਾਹੁੰਦਾ ਸੀ ਕਿ ਉਸ ਨੂੰ ਪਤਾ ਚੱਲੇ ਕਿ ਮੈਂ ਹਾਂ ਉਸ ਦੇ ਪਾਪਾ। can you see me? ਮੈਂ ਉਸ ਨੂੰ ਪੁੱਛਿਆ ਕਿ ਤੂੰ ਮੈਨੂੰ ਦੇਖ ਸਕਦੀ ਹੈ, ਤੂੰ ਕਿਵੇਂ ਹੈ? ਵੀਡੀਓ ਕਾਲ ਦੇ ਕੁਝ ਹੀ ਦੇਰ ਬਾਅਦ ਅਮੀਨਾਤਾ ਨਹੀਂ ਰਹੀ। ਦੁਨੀਆ ਦੇ ਸਭ ਤੋਂ ਗਰੀਬ ਮੁਲਕਾਂ ਵਿੱਚੋਂ ਇੱਕ ਦਾ ਗੈਂਬੀਆ ਦੇ ਲਈ ਭਾਰਤ ਵਿੱਚ ਬਣੀਆਂ ਸਸਤੀਆਂ ਦਵਾਈਆਂ ਬੇहद ਜ਼ਰੂਰੀ ਨੇ, ਪਰ ਬੱਚਿਆਂ ਦੀ ਮੌਤ ਤੋਂ ਬਾਅਦ ਭਾਰਤ ਵਿੱਚ ਬਣੀ ਦਵਾਈਆਂ ਉੱਤੇ ਭਰੋਸਾ ਘੱਟ ਹੋਇਆ ਹੈ।
ਲਾਮਿਨ ਨੇ ਆਪਣੇ 9 ਮਹੀਨੇ ਦੇ ਪੁੱਤ ਇਸਮਾਇਲਾ ਨੂੰ ਖਤਮ ਹੁੰਦੇ ਦੇਖਿਆ। I'm not saying all their drugs are bad. ਮੈਂ ਇਹ ਨਹੀਂ ਕਹਿ ਰਿਹਾ ਕਿ ਉਹਨਾਂ ਦੀਆਂ ਸਾਰੀਆਂ ਦਵਾਈਆਂ ਖਰਾਬ ਹਨ। ਮੈਂ ਕਹਿ ਰਿਹਾ ਕਿ ਮੈਂ ਜੋ ਭੁਗਤਿਆ ਹੈ ਉਸ ਨਾਲ ਮੇਰੇ ਵਿੱਚ ਭਾਰਤ ਵਿੱਚ ਬਣੀ ਦਵਾਈਆਂ ਨੂੰ ਲੈ ਕੇ ਡਰ ਪੈ ਗਿਆ ਹੈ। ਮੈਂ ਦੂਸਰਿਆਂ ਨੂੰ ਵੀ ਕਹਿੰਦਾ ਹਾਂ ਕਿ ਉਹ ਭਾਰਤ ਵਿੱਚ ਬਣੀਆਂ ਦਵਾਈਆਂ ਦਾ ਇਸਤੇਮਾਲ ਨਾ ਕਰਨ, ਉਹਨਾਂ ਨੂੰ ਨੁਕਸਾਨ ਹੋ ਸਕਦਾ ਹੈ। ਪਰ ਜਾਣਕਾਰਾਂ ਮੁਤਾਬਕ ਫਿਲਹਾਲ ਭਾਰਤ ਵਿੱਚ ਬਣੀਆਂ ਦਵਾਈਆਂ ਉੱਤੇ ਦਾ ਗੈਂਬੀਆ ਦੀ ਨਿਰਭਰਤਾ ਜਾਰੀ ਰਹੇਗੀ। ਮੈਂ ਬਹੁਤ ਸਾਰੇ ਦਵਾਈਆਂ ਵੇਚਣ ਵਾਲੇ ਦੁਕਾਨਦਾਰਾਂ ਨਾਲ ਗੱਲ ਕੀਤੀ। ਉਹ ਸਾਰੇ ਭਾਰਤ ਤੋਂ ਦਵਾਈਆਂ ਲਿਆ ਰਹੇ ਹਨ। ਇਹ ਦਵਾਈਆਂ ਅਮਰੀਕਾ ਅਤੇ ਯੂਰਪ ਤੋਂ ਬਣੀਆਂ ਦਵਾਈਆਂ ਤੋਂ ਸਸਤੀਆਂ ਹੁੰਦੀਆਂ ਹਨ। ਭਾਰਤ ਦਾ ਕਹਿਣਾ ਹੈ ਕਿ ਉਸ ਦੀ ਮੈਡੀਕਲ ਇੰਡਸਟਰੀ ਕੁਆਲਿਟੀ ਨਾਲ ਕਦੇ ਵੀ ਸਮਝੌਤਾ ਨਹੀਂ ਕਰਦੀ। ਪਰ ਦਾ ਗੈਂਬੀਆ ਹੀ ਨਹੀਂ, ਸਗੋਂ ਉਜ਼ਬੇਕਿਸਤਾਨ, ਇਰਾਕ, ਕੈਮਰੂਨ 'ਚ ਵੀ ਕਫ ਸਿਰਪ ਦੇ ਨਾਲ ਜੁੜੇ ਮਾਮਲਿਆਂ ਉੱਤੇ ਰਿਪੋਰਟਾਂ ਅਤੇ ਅਲਰਟਸ ਸਾਹਮਣੇ ਆਉਣ ਤੋਂ ਬਾਅਦ ਭਾਰਤੀ ਫਾਰਮਾਸਿਊਟੀਕਲ ਕੰਪਨੀਆਂ ਨੂੰ ਲੈ ਕੇ ਸਵਾਲ ਵਧੇ ਨੇ। ਇਹ ਮਾੜੀ ਘਟਨਾਵਾਂ ਨੇ, ਖਾਸ ਕਰ ਦੀ ਗੈਂਬੀਆ, ਉਜ਼ਬੇਕਿਸਤਾਨ ਅਤੇ ਉਸ ਤੋਂ ਬਾਅਦ ਦੇ ਮਾਮਲੇ। ਇਸ ਨਾਲ ਭਾਰਤ ਦੀ ਮੈਡੀਕਲ ਇੰਡਸਟਰੀ ਦੇ ਅਕਸ ਨੂੰ ਨੁਕਸਾਨ ਪਹੁੰਚਿਆ ਹੈ, ਪਰ ਜਿੱਥੇ ਤੱਕ ਐਕਸਪੋਰਟ ਦਾ ਸਵਾਲ ਹੈ ਉਸ ਤੇ ਕੋਈ ਅਸਰ ਨਹੀਂ ਪਿਆ। ਵਿਸ਼ਵ ਸਿਹਤ ਸੰਗਠਨ ਨੇ ਸਾਨੂੰ ਦੱਸਿਆ ਕਿ ਕਫ ਸਿਰਪ ਉੱਤੇ ਜਾਰੀ ਮੈਡੀਕਲ ਅਲਰਟਸ ਦਾ ਵਿਸ਼ਾ ਨਾ ਸਿਰਫ ਗੈਂਬੀਆ ਸਗੋਂ ਦੂਜੇ ਮੁਲਕਾਂ ਨਾਲ ਵੀ ਜੁੜਿਆ ਹੋਇਆ ਹੈ ਅਤੇ ਗੜਬੜੀ ਦਾ ਸਰੋਤ ਪਤਾ ਲਗਾਉਣ ਲਈ ਉਹ ਲਗਾਤਾਰ ਭਾਰਤੀ ਅਧਿਕਾਰੀਆਂ ਨਾਲ ਲਗਾਤਾਰ ਸੰਪਰਕ ਵਿੱਚ ਨੇ। ਦੂਜੇ ਪਾਸੇ ਦਾ ਗੈਂਬੀਆ ਦੀ ਸਰਕਾਰ ਸੁਧਾਰਾਂ ਦੀ ਗੱਲ ਤਾਂ ਕਰ ਰਹੀ ਹੈ, ਪਰ ਜਦੋਂ ਬਾਹਰ ਤੋਂ ਲਿਆਈਆਂ ਗਈਆਂ ਦਵਾਈਆਂ ਦੇ ਲਈ ਟੈਸਟਿੰਗ ਲੈਬ ਤੱਕ ਨਾ ਹੋਵੇ ਤਾਂ ਆਮ ਲੋਕਾਂ 'ਚ ਭਰੋਸਾ ਕਿਵੇਂ ਬਹਾਲ ਹੋਵੇ। हम इस वक्त एक फेरी में हैं और गैम्बिया सेनेगल की जो सीमा है उस तरफ जा रहे हैं, क्योंकि हमें बताया गया है कि जो अधिकारी हैं उनके लिए एक बड़ी चुनौती है जो देश के भीतर सामान आ रहा है उसकी चेकिंग करना और उसके लिए जो ज़रूरी संसाधन हैं उनका उपलब्ध न होना। ਦਾ ਗੈਂਬੀਆ 3 ਪਾਸੇ ਸੈਨੇਗਲ ਅਤੇ ਇੱਕ ਪਾਸੇ ਐਟਲਾਂਟਿਕ ਮਹਾਸਾਗਰ ਨਾਲ ਘਿਰਿਆ ਹੈ। ਇਹ ਦਾ ਗੈਂਬੀਆ ਅਤੇ ਸੈਨੇਗਲ ਦੇ ਵਿਚਾਲੇ ਦੀ ਸਰਹੱਦ ਹੈ ਅਤੇ ਅਧਿਕਾਰੀ ਮੰਨਦੇ ਨੇ ਕਿ ਦਾ ਗੈਂਬੀਆ ਦੀ ਸਰਹੱਦ ਸੁਰੱਖਿਆ ਕਮਜ਼ੋਰ ਹੋਣ ਦੇ ਕਰਕੇ ਉਸ ਨੂੰ ਆਸਾਨੀ ਨਾਲ ਪਾਰ ਕਰਨ ਵਾਲੇ ਲੋਕਾਂ ਅਤੇ ਉਹਨਾਂ ਦੇ ਨਾਲ ਆਉਣ ਜਾਣ ਵਾਲੇ ਸਮਾਨ ਉੱਤੇ ਨਕੇਲ ਕੱਸਣਾ ਜ਼ਰੂਰੀ ਹੈ। ਸਰਕਾਰੀ ਦਾਅਵਿਆਂ ਦੇ ਬਾਵਜੂਦ ਮ੍ਰਿਤ ਬੱਚਿਆਂ ਦੇ ਪਰਿਵਾਰਾਂ ਦਾ ਕਹਿਣਾ ਹੈ ਕਿ ਪਿਛਲੇ 1 ਸਾਲ ਦੇ ਵਿੱਚ ਸਿਹਤ ਵਿਵਸਥਾ ਵਿੱਚ ਕੁਝ ਨਹੀਂ ਬਦਲਿਆ। ਗੱਲ ਹੁਣ ਜੰਮੂ ਦੇ ਰਾਮਨਗਰ ਦੀ, ਜਿੱਥੇ ਦਸੰਬਰ 2019 ਅਤੇ ਜਨਵਰੀ 2020 ਦੇ ਦਰਮਿਆਨ ਪਰਿਵਾਰਾਂ ਦੇ ਮੁਤਾਬਕ ਖੰਘ ਦੀ ਦਵਾਈ ਪੀਣ ਨਾਲ ਘੱਟੋ-ਘੱਟ 12 ਬੱਚਿਆਂ ਦੀ ਮੌਤ ਹੋ ਗਈ ਸੀ। 2.5 ਸਾਲ ਦਾ ਅਨਿਰੁੱਧ ਵੀ ਉਹਨਾਂ ਵਿੱਚੋਂ ਇੱਕ ਸੀ। ਅਨਿਰੁੱਧ ਦਾ ਹਸਪਤਾਲ ਦਾ ਇਹ ਵੀਡੀਓ ਉਸ ਦੀ ਮੌਤ ਤੋਂ 3 ਦਿਨ ਪਹਿਲਾਂ ਦਾ ਹੈ। सांस नहीं ले पाता था आराम से, कुछ खा नहीं पाता था, आंखें खोलना मुश्किल हो गया था क्योंकि उसकी स्वेलिंग ज़्यादा हो चुकी थी उसके फेस पे, आंखें खुलती नहीं थी उसकी। ਦੂਰ ਦੁਰਾਡੇ ਦੇ ਇਲਾਕਿਆਂ ਵਿੱਚ ਰਹਿ ਰਹੇ ਇਹਨਾਂ ਪਰਿਵਾਰਾਂ ਦੀ ਗੱਲਬਾਤ 'ਚ ਨਾਰਾਜ਼ਗੀ, ਬੇਬਸੀ ਨਜ਼ਰ ਆਈ ਕਿ ਕਾਸ਼ ਕਿਤੇ ਕੋਈ ਉਹਨਾਂ ਦੀ ਗੱਲ ਸੁਣ ਲਵੇ। ये बेमौत मारे गए हैं। जिस मैन्युफैक्चरर ने ये दवाई बनाई और जो ड्रग्स कंट्रोलर्स के ऑफिसर्स थे, दे फेल टू परफॉर्म देयर ड्यूटी। उन्होंने अनचेक्ड जो स्पूरियस ड्रग था वो बिकने दिया। अगर उस टाइम कॉग्निजेंस ली होती सरकार ने तो गांबिया में ये नहीं होता। ਅਧਿਕਾਰੀ ਕਹਿ ਰਹੇ ਨੇ ਕਿ ਉਹਨਾਂ ਨੇ ਲੋਕਾਂ ਨੂੰ ਇਨਸਾਫ ਦਿਵਾਉਣ ਦੇ ਲਈ ਬਹੁਤ ਮਿਹਨਤ ਕੀਤੀ ਹੈ। लीगल सैंपल हमने लिफ्ट करके पहले हमने RDTL में भेजा, रीजनल ड्रग टेस्टिंग लेबॉर्ट्री चंडीगढ़ में। वहाँ से जो रिपोर्ट आई उसमें उन्होंने बताया कि देयर इज़ अ प्रेजेंस ऑफ डाइथिलिन ग्लाइकोल 34.something%। इट वाज नॉट अ फाइनल रिपोर्ट। हमने एपलेट अथॉरिटी, एपलेट लेबॉर्ट्री में भेजा CDL कैलकाटा में, और वहाँ से भी वो रिपोर्ट अपहेल्ड होके आई। उसके बाद हमारा इन्वेस्टिगेशन पार्ट स्टार्ट हुआ। ਜੰਮੂ ਤੋਂ ਕਈ ਘੰਟਿਆਂ ਦੀ ਦੂਰੀ ਤੈਅ ਕਰਕੇ ਅਸੀਂ ਹਿਮਾਚਲ ਪ੍ਰਦੇਸ਼ 'ਚ ਪਹੁੰਚੇ, ਜੋ ਫਾਰਮਾ ਅਤੇ ਦੂਜੀ ਕੰਪਨੀਆਂ ਦਾ ਗੜ੍ਹ ਹੈ। हम हिमाचल प्रदेश राज्य के सिरमौर में हैं। ये जो दफ्तर है ये उसी कंपनी का है जिसके बने कफ सिरप पर आरोप है कि उससे बच्चों की मौत हुई। इस कंपनी का इस पर क्या कहना है, हम यही जानने आए हैं।
ਕੰਪਨੀ ਦੇ ਮਾਲਕ ਪਰਸ਼ੋਤਮ ਗੋਇਲ ਦੇ ਨਾਲ ਅਸੀਂ ਮਿਲ ਤਾਂ ਨਹੀਂ ਸਕੇ, ਪਰ ਉਹਨਾਂ ਨੇ ਫੋਨ ਉੱਤੇ ਦਾਅਵਾ ਕੀਤਾ ਕਿ ਮਰਨ ਵਾਲੇ ਬੱਚਿਆਂ ਨੇ ਉਹਨਾਂ ਦੀ ਕੰਪਨੀ ਦੀ ਦਵਾਈ नहीं खादी। अब हम बच्चे मारने के लिए थोड़ी बैठे यार, हम वहाँ किसी के बच्चे क्यों मारेंगे? क्यों? हमारे बच्चे भी तो घर पे हैं, तो हम तो मेडिसिन बना रहे हैं, हम कोई जहर थोड़ी बना रहे हैं। ਪੁਲਿਸ ਦੀ ਜਾਂਚ ਤੋਂ ਬਾਅਦ ਮਾਮਲਾ ਅਦਾਲਤ ਵਿੱਚ ਹੈ। ਸਾਨੂੰ ਦੱਸਿਆ ਗਿਆ ਕਿ ਬੱਚਿਆਂ ਦੀ ਮੌਤ ਤੋਂ ਬਾਅਦ 6 ਮਹੀਨਿਆਂ ਤੱਕ ਫੈਕਟਰੀ ਬੰਦ ਰਹੀ, ਪਰ ਅਦਾਲਤ ਦੇ ਹੁਕਮਾਂ ਤੋਂ ਬਾਅਦ ਫੈਕਟਰੀ ਨੂੰ ਮੁੜ ਖੋਲ ਦਿੱਤਾ ਗਿਆ। सर देख लो, इसको ही ये कोई बोलने वाला थोड़ी है, वो माँ बाप को भी पता है कि क्या बीतती है उस पर। ਜੰਮੂ ਅਤੇ ਦ ਗੈਂਬੀਆ ਦੋਵਾਂ ਥਾਵਾਂ ਉੱਤੇ ਉਮੀਦਾਂ ਇੱਕੋ ਜਿਹੀਆਂ ਨੇ ਕਿ ਅਜਿਹਾ ਕੀ ਕੀਤਾ ਜਾਵੇ ਕਿ ਆਪਣੇ ਬੱਚਿਆਂ ਨੂੰ ਦਵਾਈਆਂ ਖਾ ਕੇ ਦਮ ਤੋੜਦੇ ਦੇਖਣ ਦੀ ਤਰਾਸਦੀ ਤੋਂ ਕਿਸੇ ਹੋਰ ਨੂੰ ਨਾ ਗੁਜ਼ਰਨਾ ਪਵੇ। ਦ ਗੈਂਬੀਆ ਵਿੱਚ ਪਰਿਵਾਰ ਇਨਸਾਫ ਦੀ ਮੰਗ ਲਈ ਸਥਾਨਕ ਅਦਾਲਤਾਂ 'ਚ ਪਹੁੰਚੇ ਨੇ ਅਤੇ ਕਹਿੰਦੇ ਨੇ ਕਿ ਉਹ ਭਾਰਤੀ ਜਾਂ ਫਿਰ ਅੰਤਰਰਾਸ਼ਟਰੀ ਅਦਾਲਤਾਂ ਦਾ ਦਰਵਾਜ਼ਾ ਖੜਖੜਾਉਣ 'ਚ ਵੀ ਨਹੀਂ ਹਿਚਕਚਾਉਣਗੇ। 3.5 ਸਾਲ ਦਾ ਕਨੀਸ਼, 2 ਸਾਲ ਦੇ ਬੰਨਾ, 11 ਮਹੀਨੇ ਦੀ ਜਾਨਵੀ, 10 ਮਹੀਨੇ ਦੀ ਆਇਸਾਟੂ ਅਤੇ ਹੋਰ ਕਈ ਨਾਮ। ਪਰਿਵਾਰ ਚਾਹੁੰਦੇ ਨੇ ਕਿ ਕਾਨੂੰਨ ਪੂਰੀ ਸਖਤੀ ਦੇ ਨਾਲ ਦੋਸ਼ੀਆਂ ਦੇ ਖਿਲਾਫ ਕੰਮ ਕਰੇ ਅਤੇ ਉਹਨਾਂ ਨੂੰ ਪਤਾ ਹੈ ਕਿ ਲੰਬੀ ਚੱਲਣ ਵਾਲੀ ਇਹ ਲੜਾਈ ਸੌਖੀ ਨਹੀਂ ਹੋਵੇਗੀ।